दर्शकों ब्रेक तो थोड़ा स्वागत है जी। डॉक्टर साहब साढ़े को लिखत आई है जरनैल सिंह कोलियां जी दी मोगा तो ही लिखते हैं, खालसा जी अपनी नवी पीढ़ी नूं पढ़न की आदत पाओ, दानी सज्जनों अपने पिंड लाइब्रेरी बनाओ, जे इन्ना नहीं कर सकते तो अपने गुरद्वारा साहब एक अलमारी रखो जिस विच धार्मिक इतिहासिक किताबां लिया के रखो, समय समय से नवीं किताबां अपनी इस लाइब्रेरी नूं दान करो ते लोगों नूं पढ़न लई प्रेरित करो जी। डॉक्टर साहब वीर जरनैल सिंह घोलियां जी का बहुत बहुत शुक्रिया। उन्हों का संबंध मोगे नाल है, सानू अक्सर लिखते रहते हैं, काफ़ी देर दी उन्हों की लिखत सी, असी भी क्योंकि करंट टॉपिक आ जाते हैं और साड़ियाँ ईमेल्स काफ़ी पिछे पिछे चलिया जा जी। पर इशू इन्हों का बड़ा इंपॉर्टेंट है और गल नवी पीढ़ी नूं तां पढ़न की आदत तो पैगी जे पुरानी पीढ़ी नूं होएगी जी। और ये गल मैं अफसोस नाल कहना, हालांकि मैं थोड़ी जिहा मेरा टुटिया भी है अफसोस जदों मैं देखदा हां भी खास तौर पर यंगस्टर्स किवें जिहड़े ने सारे साढ़े सचो सच प्रोग्राम पहले दिन तो, और जिवें अज ही पहली असी गल कर रहे सी कि बहुत सारी बहुत वारी इवन मैं कितें पढ़ रहा सी कि एक स्टेज पर अमृता प्रीतम दिल्ली दे विच बड़ा पॉपुलर जिहड़ा कहा जांदा सी शो करदी सी पंजाबी साहित्य ते जी। ते ईवन उस दियां भी जिहड़े इनसाइड नाल काम करन वाले ने 90% जिहड़ियां लिखतां पढ़ियां जांदियां सी ओह फर्जी हुंदियां सी, ओह खुद ही लिखियां हुंदियां सी जे फलाणे ने जलंधरों लिख लिया, अंबालों लिखिया, फलाणी थां तों लिखिया, क्योंकि वह सुनने वाले जां लिखण वाले नहीं सी। पर सानू गुरु की कृपा नाल इस गल का फखर है कि पिछले 3 साल च वह ईमेल्स होण, फेसबुक मैसेजिज होण, जां ईवन जिहड़े कोई नेड़ले ने वह फोन कॉल्स होण, सानू चुनना पैंदा है विच्चों कि भाई किहड़ा जिहड़ा है। कई बार कोई विषय के उत्ते 4-5 लिखतां हुंदियां ने, सो असीं उहनूं कंसोलीडेट कर लैंदे हैं, और कई बार कुछ जिहड़ियां ने उहनां नूं असीं इगनोर भी करदे हैं, और मैं समझदा भी कुछ नूं ठीक भी नहीं लगता। पर जिहड़ी चंगी गल सी जिहने मैनूं होर भी माण दित्ता है कि बहुत सारे लिखण वाले यंग एज ग्रुप दे 20s दे विच, कोई 22 सालां दा, कोई 24 सालां दा जी। पर इहदे बावजूद मैं ये महसूस करदा हां भी जिवें कुछ कौमां दे कलैक्टिव ट्रेट हुंदे ने। हुण कलैक्टिव ट्रेट दे विच मैं एक स्टोरी, बेशक है तां 3-4 साल पुरानी, पर एक किसी जिहड़े सिक्स हैल्पिंग सिक्स वाले भेजदे रहिंदे ने, उन्होंने भेजी शायद 2014 दे विच नैरोबी दे विच ਕਿਤੇ ਮਾਲ ਦੇ ਵਿੱਚ ਕੋਈ ਦਹਿਸ਼ਤਗਰਦਾਂ ਨੇ ਅਟੈਕ ਕੀਤਾ, ਔਰ ਉਹਦੇ 'ਚ ਇੱਕ ਸਿੱਖ ਜੇ ਜਿਹੜਾ ਆਲ ਆਫ ਏ ਸਡਨ, ਪਹਿਲਾਂ ਤਾਂ ਉਹ ਵੀ ਉਹਨਾਂ ਦੇ ਕੈਪਟਿਵ, ਉਹਨੇ ਕਿਵੇਂ ਚੈਲੰਜ ਕੀਤਾ, ਉਹਦੇ ਗੋਲੀਆਂ ਵੀ ਖੱਬੇ ਉਸ ਜਿਉਂ ਲੰਘੀਆਂ, ਔਰ ਕਿਵੇਂ ਉਹਨੇ 30-35 ਬੰਦਿਆਂ ਦੀ ਜਾਨ ਬਚਾਈ, ਔਰ ਉਹਦੇ ਨਾਲ ਉਹ ਇੰਟਰਵਿਊ ਜਿਹੜਾ ਉਹਨਾਂ ਨੇ ਰੀ ਸੈਂਡ ਕੀਤਾ, ਅਤੇ ਉਹਦੇ 'ਚ ਉਹਨੂੰ ਉਹ ਪੁੱਛਦਾ ਹੈ ਇੰਟਰਵਿਊਅਰ ਕਿ ਵੀ ਇਹ ਤੂੰ ਕਿਵੇਂ, ਉਹ ਕਹਿੰਦਾ ਜੀ ਮੇਰਾ ਪਹਿਲਾ ਹੀ ਇੰਸਟਿੰਕਟ ਇਹ ਸੀ ਕਿ ਮੈਂ ਸਿੱਖ ਹੈ ਅਤੇ ਮੇਰਾ ਦੂਜਿਆਂ ਦੀ ਮਦਦ ਕਰਨਾ ਬਣਦਾ। ਔਰ ਉਹਦੇ 'ਚੋਂ ਇੰਟਰਵਿਊਰ ਜਿਹੜਾ ਉਹ ਕਹਿ ਰਿਹਾ ਹੈ, ਕਹਿੰਦਾ ਵੀ ਇਹ ਜਿਹੜਾ ਸਿੱਖ ਕਰੈਕਟਰ ਹੈ ਇੰਨਾ ਕੁ ਡੀਪ ਇੰਬੈਡਿਡ ਹੈ ਸਿੱਖਾਂ 'ਚ ਕਿ ਵੀ ਹਾਲਾਂ ਜੇ ਡਾਰਵਿਨ ਦੀ ਜਾਂ ਦੂਜਿਆਂ ਦੀਆਂ ਥਿਊਰੀਜ਼ ਪੜ੍ਹੋ ਤਾਂ ਪਹਿਲਾ ਕਰੈਕਟਰ ਸੈਲਫ ਪ੍ਰੀਜ਼ਰਵੇਸ਼ਨ ਕਿ ਵੀ ਆਪਣੀ ਜਾਨ ਬਚਾਓ, ਔਰ ਹੁੰਦਾ ਜੀ ਮਾਵਾਂ ਪੁੱਤ ਨਹੀਂ ਸਾਂਭਦੀਆਂ, ਇਹ ਅਕਸਰ ਹੈ ਕਿ ਵੀ ਬੰਦੇ ਨੂੰ ਆਪਣੀ ਜਾਨ। ਉਹ ਕਹਿੰਦੇ ਪਰ ਸਿੱਖ ਦੀ ਟ੍ਰੇਨਿੰਗ ਐਸੀ ਕਰ ਦਿੱਤੀ ਆ ਗੁਰੂ ਸਾਹਿਬ ਨੇ 250 ਸਾਲ ਦੇ ਵਿੱਚ ਉਹਨਾਂ ਦੇ 10 ਗੁਰੂ ਜਾਮਿਆਂ 'ਚ ਕਿ ਸਿੱਖ ਦਾ ਪਹਿਲਾ ਇੰਸਟਿੰਕਟ ਹੁੰਦਾ ਹੈ ਟੂ ਹੈਲਪ ਅਦਰਸ, ਆਪਣੇ ਆਪ ਨੂੰ ਖਤਰੇ 'ਚ ਪਾ ਕੇ ਉਹ ਦੂਜੀ ਥਿਊਰੀ ਨੂੰ ਨਕਾਰ ਦਿੰਦਾ। ਸੋ ਕੁੱਲ ਮਿਲਾ ਕੇ ਜਿਵੇਂ ਮੈਂ ਕਿਹਾ ਵੀ ਇਹ ਟ੍ਰੇਟ ਹੈ, ਜਾਂ ਅਸੀਂ ਕੱਲ੍ਹ ਜਦੋਂ ਜ਼ਿਕਰ ਕਰ ਰਹੇ ਸੀ ਪੈਰੇਡਸ ਦਾ, ਅਤੇ ਮੈਂ ਕੋਟ ਕਰ ਰਿਹਾ ਸੀ ਕਿ ਵੀ ਬੈਸਟ ਸਿੱਖ ਲੰਗਰ 'ਚ ਜਾ ਕੇ ਬਣਦਾ, ਉੱਥੇ ਭਾਵੇਂ ਕੋਈ ਹੋਏ, ਕੋਈ ਸ਼ਰਾਬੀ ਹੈ, ਕਬਾਬੀ ਹੈ, ਕੋਈ ਹੈ, ਲੰਗਰ ਦੇ ਵਿੱਚ ਉਹਨੂੰ ਪਤਾ ਵੀ ਇੱਥੇ ਗੁਰੂ ਦੀ ਅਤੁੱਟ ਬਖਸ਼ਿਸ਼ ਵਾਲਾ ਗੱਲ ਹੈ, ਉਹ ਫਿਰ ਹੱਥ ਪਿੱਛੇ ਨਹੀਂ ਖਿੱਚਦਾ। ਲੇਕਿਨ ਜਿੱਥੇ ਇਹ ਕਲੈਕਟਿਵ ਮੈਂ ਬਿਊਟੀਸ ਦੀ ਗੱਲ ਕੀਤੀ ਹੈ, ਜਿਹੜਾ ਸਾਡੀ ਕਲੈਕਟਿਵ ਫੇਲਿਓਰ ਹੈ ਉਹ ਨਾ ਪੜ੍ਹਨਾ ਜੀ, ਔਰ ਨਤੀਜੇ ਦੇ ਤੌਰ 'ਤੇ ਅਸੀਂ ਉਹ ਕੌਮ ਬਣ ਗਏ ਹਾਂ ਜਿਹੜੇ ਅਫਵਾਹਾਂ 'ਚ ਯਕੀਨ ਰੱਖਦੇ ਹਾਂ, ਅਸੀਂ ਉਹ ਕੌਮ ਬਣ ਗਏ ਹਾਂ ਜਿਹੜਾ ਕੋਈ ਆਉਂਦਾ ਚਾਰ ਗਰਮ ਗਰਮ ਨਾਅਰੇ ਲਾਉਂਦਾ, ਚਾਰ ਜੈਕਾਰੇ ਲਾਉਂਦਾ, ਜਿਵੇਂ ਕਿਸੇ ਦਾ ਹੋਇਆ ਅੱਜ ਅਸੀਂ ਆਮ ਆਦਮੀ ਪਾਰਟੀ ਦਾ ਝੰਡਾ ਚੁੱਕ ਲਿਆ, ਪਹਿਲਾਂ ਉਹੀ ਮਨਪ੍ਰੀਤ ਬਾਦਲ ਬਾਹਰ ਤੁਰਿਆ ਫਿਰਦਾ ਸੀ, ਆਹੀ ਜਿਹੜੇ ਹੁਣ ਇੱਧਰ ਚੁੱਕੇ ਨੇ ਝੰਡੇ, ਉਹ ਜੀ 10,000 ਦਾ ਇਕੱਠ ਸਰੀ 'ਚ ਹੋ ਗਿਆ, 5,000 ਦਾ ਫਲਾਣੀ ਥਾਂ ਹੋ ਗਿਆ, ਢਿਮਕਾ ਹੋ ਗਿਆ। ਹੁਣ ਇਹ ਇਸੇ ਲਈ ਹੈ ਕਿ ਅਸੀਂ ਪੜ੍ਹਨ ਦਾ ਸ਼ੌਕ ਨਾ ਹੋਣ ਕਰਕੇ ਐਨਾਲਿਟੀਕਲ ਮਾਇੰਡ ਨਹੀਂ ਹੈ, ਐਨਾਲਿਟੀਕਲ ਮਾਇੰਡ ਨਾ ਹੋਣ ਕਰਕੇ ਠੀਕ ਗਲਤ ਦੀ ਪਛਾਣ ਨਹੀਂ ਹੈ, ਜਿਹੜਾ ਆਉਂਦਾ 2-4 ਕਹਾਣੀਆਂ ਸੁਣਾਉਂਦਾ ਹੈ ਉਹ, ਔਰ ਇਹੀ ਕਾਰਨ ਹੈ ਜਦੋਂ ਲੋਕ ਕਹਿੰਦੇ ਨੇ ਜੀ ਸਾਧ ਬਾਬੇ ਉਹਨਾਂ ਨੇ ਕੀ ਹੈ,
ਉਹ ਵੀ ਇਹੀ ਹੈ ਕਿਉਂਕਿ ਕਿਸੇ ਨੇ ਐਨਾਲਾਈਜ਼ ਨਹੀਂ ਗੁਰਬਾਣੀ ਗੁਰਬਾਣੀ ਮੂਲ ਪੜ੍ਹਨ ਦਾ ਤਾਂ ਉੱਥੋਂ ਸ਼ੁਰੂ ਹੁੰਦਾ ਸੀ ਉਰਲੀਆਂ ਪਰਲੀਆਂ ਪੜ੍ਹਾਂਗੇ ਉਹਨੇ ਇਹ ਕਿਹਾ ਇਹਨੇ ਇਹ ਕਿਹਾ ਜੋਤਸ਼ੀਆਂ ਨੂੰ ਪੁੱਛਾਂਗੇ ਦੂਜਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹਦੇ ਸਾਰੇ ਸਵਾਲਾਂ ਦਾ ਜਵਾਬ ਹੈ ਉਹਨੂੰ ਅਸੀਂ ਪੜ੍ਹਨ ਨੂੰ ਤਿਆਰ ਨੇ ਉਹਨੂੰ ਅਸੀਂ ਜਿਉਂ ਰੁਮਾਲਿਆਂ 'ਚ ਲਪੇਟਦੇ ਹਾਂ ਉਸ ਦੇ ਨਾਲ ਬੜਾ ਅਸੀਂ ਧਿਆਨ ਰੱਖਦੇ ਹਾਂ ਵੀ ਗੁਰਦੁਆਰਾ ਸਾਹਿਬ 'ਚ ਬੜੇ ਵੰਨ ਸਵੰਨੇ ਹੁਣ ਤਾਂ ਇੱਕ ਨਵਾਂ ਹੈ ਚੱਲਿਆ ਕਿ ਜੀ ਉੱਪਰ ਜਿਹੜਾ ਚੰਦੋਆ ਸਾਹਿਬ ਹੈ ਉਹਦੇ 'ਤੇ ਕਿਉਂ ਅੱਜ ਹੀ ਬਾਬਾ ਫੌਜਾ ਸਿੰਘ ਦਾ ਇੰਟਰਵਿਊ ਕੀਤਾ ਤਾਂ ਉਹਨਾਂ ਨਾਲ ਦੋ ਡਾਕਟਰ ਇੱਕ ਡਾਕਟਰ ਨੇ ਇੱਕ ਹੋਰ ਹਾਈਲੀ ਐਜੂਕੇਟਡ ਉਹ ਆਏ ਸੀ ਅਤੇ ਉਹ ਪਾਲਕੀ ਦੀ ਗੱਲ ਉਹਨਾਂ ਨੇ ਕੀਤੀ ਕਿ ਜੀ ਪਾਲਕੀ ਜਿਹੜੀ ਮੂਵਿੰਗ ਪਾਲਕੀ ਹੈ ਜਾਂ ਕੀ ਹੈ ਮੈਂ ਕਿਹਾ ਜੀ ਕਾਨਸੈਪਟ ਆ ਗਿਆ ਹੁਣ ਕੌਮ ਦੇ ਵਿੱਚ ਚੱਲ ਪਿਆ ਮੈਂ ਕਿਹਾ ਤੁਸੀਂ ਹਰਿਮੰਦਰ ਸਾਹਿਬ ਦੇਖੋ ਪਾਲਕੀ ਨਹੀਂ ਹੈ ਸੋ ਪਾਲਕੀ ਦਾ ਤਾਂ ਮਤਲਬ ਹੀ ਸੀ ਕਿ ਜਿਵੇਂ ਬਾਦਸ਼ਾਹ ਜਦੋਂ ਬਾਹਰ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਂਦਾ ਹੈ ਉਦੋਂ ਪਾਲਕੀ 'ਚ ਜਾਂਦਾ ਔਰ ਇਸੇ ਲਈ ਜਦੋਂ ਜਲੂਸਾਂ ਦਾ ਕਾਨਸੈਪਟ ਸ਼ੁਰੂ ਹੋਇਆ ਹੈ ਉਦੋਂ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦਾ ਕਾਨਸੈਪਟ ਆਇਆ ਔਰ ਉਹਦੇ ਥੱਲੇ ਔਰ ਪਾਲਕੀ ਦੇ ਵਿੱਚ ਮੈਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੁੰਦਾ ਸੁਖਾਸਨ ਹੁੰਦਾ ਔਰ ਇਹੀ ਕਾਰਨ ਸੀ ਕਿ ਵੀ ਬਾਦਸ਼ਾਹਾਂ ਵਾਲੇ ਜਿੱਥੇ ਮੌਜੂਦ ਨੇ ਗੁਰੂ ਗ੍ਰੰਥ ਸਾਹਿਬ ਉੱਥੇ ਉੱਚੇ ਪੀੜ੍ਹੇ ਦੇ ਉੱਤੇ ਪ੍ਰਕਾਸ਼ ਹੈ ਚਵਰ ਛਤਰ ਤਖਤ ਤਖਤ ਦੇ ਉੱਤੇ ਉੱਚੀ ਥਾਂ ਉੱਤੇ ਚੰਦੋਆ ਜਿਹੜਾ ਹੈ ਔਰ ਪਿੱਛੇ ਚਵਰ ਝੂਲ ਰਿਹਾ ਇਹ ਬਾਦਸ਼ਾਹਤ ਹੈ ਜਦੋਂ ਬਾਦਸ਼ਾਹ ਨੇ ਬਾਹਰ ਜਾਣਾ ਉਹ ਫਿਰ ਜਿਹੜੀਆਂ ਬਾਕੀ ਬਾਦਸ਼ਾਹਾਂ ਦੀਆਂ ਸੀ ਅੱਗੋਂ ਘੰਟੀ ਵੱਜਦੀ ਜਾਂਦੀ ਸੀ ਜਾਂ ਸੰਖ ਪੂਰਦੇ ਸੀ ਜਿੱਥੇ ਆਮ ਹੈ ਜਾਂ ਪਾਣੀ ਛਿੜਕਦੇ ਸੀ ਪਿੱਛੇ ਬਾਦਸ਼ਾਹ ਦੀ ਸਵਾਰੀ ਹੁੰਦੀ ਸੀ ਸੋ ਪਾਲਕੀ ਦਾ ਕਾਨਸੈਪਟ ਉਹਦੇ ਨਾਲ ਆਇਆ ਪਰ ਅੱਜ ਸਾਡੀ ਦੌੜ ਲੱਗੀ ਹੁੰਦੀ ਹੈ ਵੀ ਪਾਲਕੀ ਸੋਨੇ ਦੀ ਉਹਦੇ 'ਤੇ ਹੀਰੇ ਲਾ ਦਿਓ ਉਹ ਕੋਈ ਕੰਧ ਜਿਹੜੀ ਹੈ ਸਾਰੀ ਸੋਨੇ ਦੀ ਕਰ ਦਿਓ ਸੋ ਕਹਿਣ ਦਾ ਮਤਲਬ ਹੈ ਵੀ ਜਿਹੜੀ ਸਾਡਾ ਸਰਮਾਇਆ ਰੀਸੋਰਸਿਸ ਅਸੀਂ ਲਿਟਰੇਚਰ ਪ੍ਰੋਡਿਊਸ ਕਰੀਏ ਵੰਡੀਏ ਲੋਕਾਂ ਦੇ ਹੱਥਾਂ 'ਚ ਦਈਏ ਔਰ ਇਹ ਪੈਰੇਡਸ ਦੇ ਵਿੱਚ ਵੀ ਇਹ ਕਮੀ ਹੁੰਦੀ ਹੈ ਕਿ ਵੀ ਅਸੀਂ ਜਿਹੜਾ ਬਾਹਰ ਆਲੇ ਦੁਆਲੇ ਵਾਲੇ ਦੇਖ ਰਹੇ ਨੇ ਪੁੱਛ ਰਹੇ ਨੇ ਸਾਡੇ ਕੋਲ ਇਨਫ ਚੰਗੇ ਢੰਗ ਦਾ ਲਿਟਰੇਚਰ ਨਹੀਂ ਹੈ ਕਿ ਵੀ ਅਸੀਂ ਉਹ ਕਿਸੇ ਤੁਸੀਂ ਚੰਗੇ ਗੁਰਦੁਆਰਾ ਸਾਹਿਬ ਚਲੇ ਜਾਓ ਕਿਸੇ ਨੂੰ ਦੇਣ ਨੂੰ ਚਾਰ ਕਿਤਾਬਾਂ ਨਹੀਂ ਹੁੰਦੀਆਂ ਜਦੋਂ ਅਸੀਂ ਅੱਜ ਕੱਲ੍ਹ ਈਵਨ ਗਿਫਟ ਵੀ ਦਿੰਦੇ ਹਾਂ ਕਿ ਗੁਰਦੁਆਰਾ ਸਾਹਿਬ ਆਉਂਦਾ ਕਿਸੇ ਨੂੰ ਓਨਰ ਸਿਰੋਪਾਓ ਤੋਂ ਇਲਾਵਾ ਅਤੇ ਕੋਈ ਅਸੀਂ ਮਾਡਲ ਦੇ ਦਿਆਂਗੇ ਕੋਈ ਹੋਰ ਦੇ ਦਿਆਂਗੇ ਇਹ ਨਹੀਂ ਹੁੰਦਾ ਵੀ ਤੁਸੀਂ ਸਿੱਖ ਹਿਸਟਰੀ ਦੀਆਂ ਚੰਗੀਆਂ ਕਿਤਾਬਾਂ ਦਾ ਸੈੱਟ ਦੇ ਦਿਓ ਜਿਹੜਾ ਕੋਈ ਗੈਰ ਸਿੱਖ ਆਇਆ ਸੋ ਕੁੱਲ ਮਿਲਾ ਕੇ ਜਿਹੜੀ ਇਹਨਾਂ ਨੇ ਗੱਲ ਕਹੀ ਕਿ ਵੀ ਆਪਣੀ ਲਾਇਬ੍ਰੇਰੀ ਹੋਏ ਪਿੰਡਾਂ ਦੇ ਵਿੱਚ ਵੀ ਔਰ ਅਲਮਾਰੀ 'ਚ ਹੀ ਰੱਖ ਲਓ ਪਰ ਹੁਣ ਇਹ ਹੈ ਵੀ ਅਲਮਾਰੀ ਦੇ ਵਿੱਚ ਜਿਹੜੀ ਮੁੜ ਕੇ ਸਿਉਂਕ ਲੱਗਣੀ ਹੈ ਉਹ ਕਿਹਨੇ ਸਾਫ਼ ਕਰਨੀ ਹੈ ਅਤੇ ਫਿਰ ਜਿਹੜੀਆਂ ਗੁਰਦੁਆਰਾ ਸਾਹਿਬਾਨ ਦੀਆਂ ਲਾਇਬ੍ਰੇਰੀਆਂ ਹਰ ਥਾਂ 'ਤੇ ਰੱਖਿਆ ਉਹਨਾਂ ਨੇ ਉਹ ਅੱਬਲ ਤੱਕ ਉਹ ਕਿਤਾਬ ਲੈ ਕੇ ਨਹੀਂ ਜਾਂਦਾ ਜਿਹੜਾ ਲੈ ਗਿਆ ਉਹ ਕਦੇ ਮੋੜਨ ਨਹੀਂ ਆਉਂਦਾ ਨਹੀਂ ਕਿਉਂਕਿ ਉੱਥੇ ਹੀ ਪਈ ਹੈ ਕੋਈ ਸਿਸਟਮ ਹੀ ਨਹੀਂ ਹੈ ਵਲੰਟੀਅਰ ਕੰਮ ਜੇ ਹੈ ਵੀ ਹੈ ਕੋਈ ਆ ਗਿਆ ਉਹਨੇ ਚਾਬੀ ਖੋਲ੍ਹੀ ਉਹ ਜਾਂਦੇ ਹੀ ਜੰਗਾਲੇ ਹੁੰਦੇ ਨੇ ਜਿੰਨੇ ਕਿ ਉਹ ਖੁੱਲ੍ਹਦੇ ਹੀ ਨਹੀਂ ਸੋ ਮੈਂ ਸਮਝਦਾ ਵੀ ਇਹ ਇੱਕ ਜਿੱਥੇ ਮੈਂ ਕਲੈਕਟਿਵ ਇੰਸਟਿੰਕਟ ਦੀ ਜਿਹੜੀ ਬਿਊਟੀ ਹੈ ਸਿੱਖਾਂ 'ਚ ਉਹਦੀ ਗੱਲ ਕੀਤੀ ਹੈ ਇਹ ਸਾਨੂੰ ਮਾਰ ਵਗੀ ਹੋਈ ਹੈ ਔਰ ਇਹ ਪਤਾ ਨਹੀਂ ਕਿਉਂ ਸਾਡੇ ਗੁਰੂ ਸਾਹਿਬਾਨ ਨੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਐਜੂਕੇਸ਼ਨ ਰਹਿਤਨਾਮੇ ਸਾਡੇ ਕਹਿੰਦੇ ਨੇ ਕਿ ਭਾਈ ਗੁਰਮੁਖੀ ਅੱਖਰ ਉਠਾਓ ਪੜ੍ਹਾਉਣਾ ਗੁਰੂ ਦੇ ਸਿੱਖ ਨੂੰ ਸ਼ਬਦ ਸਿਖਾਉਣਾ ਕਿੰਨੀ ਵੱਡੀ ਗੱਲ ਹੈ ਪਰ ਅੱਜ ਤਾਂ ਅਸੀਂ ਗੁਰਬਾਣੀ ਪੜ੍ਹਨ ਲਈ ਵੀ ਜਿਹੜੇ ਨੇ ਉਹ ਬਣੇ ਬਣਾਏ ਪਾਠੀ ਲੈ ਆਉਂਦੇ ਨੇ ਰਾਗੀਆਂ ਨੇ ਵੀ ਜਿਹੜਾ ਉਹਨਾਂ ਤੋਂ ਅਸੀਂ ਕਰਦੇ ਹਾਂ ਅਸੀਂ ਤਾਂ ਮੱਥਾ ਟੇਕਣਾ ਇੱਕ ਬਾਬੇ ਦਾ ਇੱਕ ਵਾਜੇ ਦਾ ਇੱਕ ਡਾਲਰ ਇੱਥੇ ਰੱਖਿਆ ਇੱਕ ਉਹਨਾਂ ਦੇ ਰੱਖਿਆ 10-15 ਮਿੰਟ ਬੈਠੇ ਮੂੰਹ ਨਾਲ ਝਾੜਿਆ ਫਿਰ ਲੰਗਰ ਵੱਲ ਚਲੇ ਗਏ ਲੰਗਰ ਛਕਿਆ ਬਾਹਰ ਚਲੋ ਬੱਲੇ ਬੱਲੇ ਹੋ ਗਏ ਜੀ ਆ ਗਿਆ ਜੀ ਗੁਰਦੁਆਰਾ ਸਾਹਿਬ ਗੁਜ਼ਰਦਾ ਜੀ ਸਾਡਾ ਟਾਈਮ ਸੋ ਇਹ ਜੋ ਵੀਰ ਜਰਨੈਲ ਸਿੰਘ ਹੋਰਾਂ ਨੇ ਕਿਹਾ ਇਹ ਸਾਨੂੰ ਕਰਨ ਦੀ ਲੋੜ ਹੈ ਗੁਰਦੁਆਰਾ ਸਾਹਿਬਾਨ ਜਾਂ ਦੂਜਿਆਂ ਨੇ ਪਹਿਲਾਂ ਘਰਾਂ 'ਚ ਹੀ ਕਿਤਾਬਾਂ ਖਰੀਦੀਆਂ ਹਰ ਸਿੱਖ ਇਹ ਸੋਚੇ ਵੀ ਉਹਨੇ 2-3 ਕਿਤਾਬਾਂ ਖਰੀਦਣੀਆਂ ਨੇ ਅੰਗਰੇਜ਼ੀ 'ਚ ਖਰੀਦੋ ਪੰਜਾਬੀ 'ਚ ਖਰੀਦੋ ਜਿਹੜੀ ਵੀ ਜ਼ਬਾਨ ਹੈ ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਇਹਨਾਂ ਨੇ ਸਾਨੂੰ ਲਿਖਿਆ ਜੀ ਡਾਕਟਰ ਸਾਹਿਬ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ ਲਈ ਅਸੀਂ ਗੌੜੀ ਕਬੀਰ ਜੀ ਦਾ ਸ਼ਬਦ ਚੁਣਿਆ ਏਕ ਜੋਤ ਏਕਾ ਮਿਲੀ ਕਿੰਬੀ ਹੋਏ ਮਹੋਏ ਜਿੱਤ ਕੱਟ ਨਾਮ ਨਾ ਉਪਜੈ ਫੂਟ ਮਰੈ ਜਨ ਸੋਏ ਸਾਵਲ ਸੁੰਦਰ ਰਾਹ ਮਈਆ ਮੇਰਾ ਮਨ ਲਾਗਾ ਤੋਹੇ ਰਹਾਓ ਸਾਧ ਮਿਲੈ ਸਿੱਧ ਪਾਈਐ ਕਿ ਇਹੋ ਜੋਗ ਕੇ ਭੋਗ ਦੋਹੋਂ ਮਿਲ ਕਾਰਜ ਉਪਜੈ ਰਾਮ ਨਾਮ ਸੰਜੋਗ ਲੋਕ ਜਾਣੈ ਇਹੋ ਗੀਤ ਹੈ ਇਹ ਤੋ ਬ੍ਰਹਮ ਵਿਚਾਰ ਜਿਉਂ ਕਾਂਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤਲਾਏ ਕਹੁ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ ਇਸ ਸ਼ਬਦ ਦੇ ਵਿੱਚ ਕਬੀਰ ਸਾਹਿਬ ਨੇ ਅਕਾਲ ਪੁਰਖ ਦੇ ਨਾਮ ਦੀ ਮਹਿਮਾ ਕਿ ਕੋਈ ਗਾਵੈ ਕੋ ਸੁਣੈ ਵੀ ਕੋਈ ਵੀ ਬ੍ਰਾਹਮਣ ਕਸ਼ਤਰੀ ਵੈਸ਼ੂਦ ਕੋਈ ਊਚ ਨੀਚ ਨਹੀਂ ਕੋਈ ਰੰਗ ਕੋਈ ਨਹੀਂ ਹੈ
ਔਰ ਉਸ ਨਿਰੰਕਾਰ ਦੇ ਗੁਣ ਗਾਣ ਨਾਲ ਇੱਕ ਜੋਤ ਜਿਹੜੀ ਸਾਡੀ ਹੈ ਆਪਣਾ ਅੰਦਰ ਨਿਰੰਕਾਰ ਨਾਲ ਮਿਲ ਜਾਂਦਾ ਹੈ। ਕਿੰਬੀ ਹੋਏ ਮੋਏ ਫਿਰ ਕੋਈ ਵੱਖਰੀ ਹਸਤੀ ਨਜ਼ਰ ਨਹੀਂ ਆਉਂਦੀ। ਔਰ ਫਿਰ ਕਬੀਰ ਸਾਹਿਬ ਇਹ ਕਹਿੰਦੇ ਨੇ ਕਿ ਜਿਸ ਦਿਲ ਦੇ ਅੰਦਰ ਵਾਹਿਗੁਰੂ ਦਾ ਨਾਂ ਨਹੀਂ ਵੱਸਦਾ ਉਹ ਅਲਟੀਮੇਟਲੀ ਆਫਰ ਕੇ ਮਰਦਾ, ਹੋਮੇ ਦੇ ਵਿੱਚ ਮਰਦਾ, ਕਿਉਂਕਿ ਉਹਦੇ ਅੰਦਰ ਕਦੇ ਟਿਕਾ ਚੈਨ ਨਹੀਂ ਹੁੰਦੀ। ਔਰ ਉਹਨਾਂ ਨੇ ਆਪਣੇ ਰੱਬ ਨੂੰ ਰਾਮਈਆ, ਸੋਹਣਾ ਰਾਮ ਰਮਿਆ ਹੋਇਆ, ਰਾਮਈਆ ਹੁੰਦਾ ਸੋਹਣਾ ਰਾਮ, ਸਾਂਵਲ ਉਹ ਸਾਂਵਲ ਹੈ, ਉਹ ਸੋਹਣਾ, ਮੇਰਾ ਮਨ ਲੱਗ ਕੇ ਮੇਰਾ ਮਨ ਉਸ ਪਿਆਰੇ ਰਾਮ ਰਮੇ ਹੋਏ ਦੇ ਵਿੱਚ ਲੱਗਾ ਹੋਇਆ। ਔਰ ਜੇ ਗੁਰੂ ਮਿਲੇ, ਸਾਧ ਮਿਲੇ, ਸਿੱਧ ਪਾਈਏ, ਫਿਰ ਜੀਵਨ ਦੇ ਵਿੱਚ ਸਿੱਧੀ ਸਫਲਤਾ ਮਿਲਦੀ ਹੈ। ਫਿਰ ਇਹੀ ਰੱਬ ਦੀ ਯਾਦ, ਫਿਰ ਜੋਗ ਅਤੇ ਭੋਗ ਦਾ ਫਿਕਰ ਜਾਂ ਫਰਕ ਨਹੀਂ ਰਹਿੰਦਾ, ਰੱਬ ਦੀ ਯਾਦ ਹੁੰਦੀ ਹੈ। ਉਸ ਪਿਆਰੇ ਨੂੰ ਮਿਲ ਕੇ ਰਾਮ ਨਾਮ ਨਾਲ ਸੰਯੋਗ ਹੋ ਕੇ ਉਹ ਜਿਹੜਾ ਆਨੰਦ ਆਉਂਦਾ ਆਮ ਲੋਕਾਂ ਲਈ, ਲੋਕ ਜਾਣਾ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਇਹ ਕੋਈ ਗੀਤ ਨਹੀਂ ਹੈ ਦੁਨਿਆਵੀ, ਰੱਬ ਦੀ ਉਸਤਤ ਬੰਦਗੀ, ਰੱਬ ਦੀ ਯਾਦ, ਇਹ ਤਾਂ ਬ੍ਰਹਮ ਵਿਚਾਰ ਹੈ। ਜਿਉਂ ਕਾਂਸ਼ੀ ਉਪਦੇਸ਼ ਹੋਏ ਮਾਨਸ ਮਰਤੀ ਵਾਰ, ਇਹ ਕੋਈ ਬਨਾਰਸ ਦੇ ਵਿੱਚ ਬ੍ਰਾਹਮਣਾਂ ਦੀ ਜਿਹੜੀ ਹੈ ਉਹ ਡੋਮੀਨੈਂਸ ਵਾਲੀ ਰੱਬ ਦੀ ਕੋਈ ਜਿਹੜੀ ਹੈ ਉਹ ਮੋਹਰ ਨਹੀਂ ਉਹਨਾਂ ਨੇ ਲਾਈ ਹੋਈ, ਜਿਹੜਾ ਰੱਬ ਨਾਲ ਜੁੜਿਆ ਹੋਇਆ ਇਹੀ ਉਸ ਦੀ ਯਾਦ ਹੈ। ਔਰ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ, ਕਿ ਕੋਈ ਵੀ ਜਿਹੜਾ ਰੱਬ ਦੇ ਨਾਂ ਨੂੰ ਯਾਦ ਕਰਦਾ ਉਸ ਨੂੰ ਪਰਮ ਗਤੀ ਪ੍ਰਾਪਤ ਹੁੰਦੀ ਹੈ, ਉਸ ਦਾ ਉਧਾਰ ਹੁੰਦਾ ਹੈ, ਉਹ ਜੀਵਨ ਮੁਕਤ ਹੁੰਦਾ ਹੈ। ਸੋ ਇਹ ਅੱਜ ਦਾ ਵਿਚਾਰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ, ਇਸ ਨਾਲ ਆਪਣੇ ਵਿਊਰਸ ਕੋਲੇ ਨੇ ਇਜਾਜ਼ਤ। ਵਿਊਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ, ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tvg4.tv ਤੇ, ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਪਰਿਵਾਰ ਸੁਣਾ ਗਿਆ ਦਿਓ, ਦੇਖਦੇ ਰਹੋ ਟੀਵੀ ਰਿਫੋ, ਬੁਲਾ ਦਿਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।